प्यारे बहन भाइयों, अस्सलाम वालेकुम। मैं उम्मीद करता हूँ कि आप सभी बहन भाई अल्लाह ताला के फजल और करम के साथ ठीक ठाक होंगे, और हमारी दुआ है कि अल्लाह ताला हमारे सभी बहन भाई को खुश रखे, आबाद रखे और आप सदा हंसते मुस्कुराते रहें। इस दुआ के साथ अपनी आज की वीडियो करते हैं शुरू। और वीडियो शुरू करने से पहले, जो दोस्तों हमारे चैनल पर नए हैं, जिन्होंने अभी तक हमारे यूट्यूब चैनल आवाज़ वीर को सब्सक्राइब नहीं किया, तो काइंडली सब्सक्राइब कर लें। अगर हमारे चैनल को सब्सक्राइब किया तो साथ में घंटी के बटन को जरूर प्रेस करें, ताकि हम जो भी नई वीडियो बनाएंगे उसका नोटिफिकेशन आपको पर वक्त मिलता रहेगा। अगर साड़ी आई और सारे बहन भाई अच्छी लगी, उसमें लाइक और शेयर करिए, तो अपनी आज की वीडियो कर दें शुरू। तो अभी साड़ी वीडियो कुछ इस तरह कि आज की वीडियो असं अपने देखने बहन भाई दिखा लेंगे। काफ़ी बहन भाई कह रहे थे कि तुम पहले घर का काम करा लो, तो वास्ते सब तो पहले असी मिस्त्री भाई कॉल की, ठेकेदार भाई आ, उसने कहा मैश कर लो, छत्ता का भी मैश कर लो, तो सैन की भी मैश कर लो, कमर की जितने फुट बंद है वह भी मैं दस दो, तो रगड़ाई वाले तो जरा पत्थर लाना भी तुम मैं दस दो, हूँ मैश कर दे मैं और बह जवेद, तो उस तो बाद फिर छत्तां दे भी मैश कर लेंगे, तो फिर मिस्त्री ठेकेदार भाई दस देंगे। तो अच्छा टाइम ऐसे नहीं लगता लगता पे काम कर वाह होंगे, फिर माल मन्नी भी नाल जिम्मेदारा भी इसलिए असि वेड़े की जी अभी मैश करन लगे हाँ, बस साड़ा वेड़ा किचने बंद आ, वेड़ा इस मैं कमर की भी तो बहर सहन की भी, तो असी कॉल की ठेकेदार भाई ने रगड़ाई वाला भी काम कर रहे मशीन अपनी, तो मसलन मकाना का भी काम भी कर रहे ठेकेदार, उसने कहा अपना हिसाब किताब लगाओ कितने फुट बंद आया, तो मेरे पपीता मार के मैश कर रही आठ वाल कितने फुट बन देने, तो क्या तकरीबन दो ढाई कनाल बन जानी, बुझे नहीं मंग नहीं है, पपीता घर पिया से, तो मैं चलो मैश कर लेंगे, नाले है ठेकेदार भाई उसना दस दें कितने फुट बनता है, तो नाले छत्तों का हिसाब किताब भी लगा लेंगे कितनी बनती मैश, उस हिसाब ना भी हो जाएगा हिसाब किताब, तो हो जाएगा वेड़े का भी, हम पपीता आया उस हिसाब का, मैं चाची जी तुम्हारा पपीता मैं मैश करना उस हिसाब पपीता पकड़ो आ लो, और उधर रहो एक मिनट एक मिनट जाना कितने पता दरवाजा नहीं दरवाजा भी जाना चलो इधर घूमने चक्कर में छुट गया सीधा लाई तिरछे ना फर्क पा जाना उठ जाए बेटा हो गई छड़ दे मेरे बेटा चलो जो चल दी पे पिछे गया है, ठेका आया भाई कह रहा दूसरा दुकानदार बैठा उन्होंने मसलन है भतीजा बिकाया रेट तो कहना चाचू नहीं पता होगा मसलन साढ़े दूसरा जरा है मकाना का काम वह भी उन्होंने ठेकेदार जो मिस्त्री आ उन्होंने को भी पैसा ठेके का काम चक देकर अपने वो करा रहे हैं, तो फोन नंबर उन्होंने लै लिया कार्ड उन्होंने लै लिया बिका घर जाके उन्होंने रबता कर दें हूँ, तो सामने भी टाइम दे दो मसल मैश की हुई है दसा कि कितना फुट लग जाएगा पत्थर वो भी सू दस देंगे इसी मैश जिन्ना मन पत्थर लग जाएगा वह भी लै जाएंगे, तो उस तो बाद फिर रगड़ाई वाला काम सू चाहिए मशीन जी हो पीटर से वो लैनी असी मसल जी बिजली वाली सा निजाम नहीं चलता क्योंकि साड़ी तार है तो फिर तार काम नहीं देंगे है इसलिए फिर भाई होते हों तो फिर फाइनल कर लेना भाई दुकान पर है नहीं है तो हम फोन तो फाइनल कर लाँगे भाई चक्कर ला के फिर लगा लेगा जो सूरत हाल फिर कर लाँगे। अस्सलाम वालेकुम किदा जनाब आ गए पानी बड़े लाए आ संघना ज्यादा यार फली पै गई फली वाला से भी दो किस्म का आया अगले साल फली कौन सी फली बड़ी फली बड़ा चक्या
ਨਾ ਨਾ ਇਹ ਸਾਲ ਫਲੀ ਜ਼ਿਆਦਾ ਆ ਵਾ ਅਸਲ ਨੂੰ ਪੁੱਛਦਾ ਮਾਨੋ ਮਾਂ ਦੱਸ ਵੇ ਪਿਛਲੇ ਸਾਲ ਨੂੰ ਫਲੀ ਇੱਕ ਜ਼ਿਆਦਾ ਬੀਜ ਇੱਕ ਹੋਰ ਦੇ ਕੋਲ ਲੈ ਕੇ ਅਗਲੇ ਸਾਲ ਬੀਜ ਹੋਰ ਸੀ ਉਹਨੇ ਪਹਿਲਾਂ ਦੱਸਿਆ ਸੀ ਇਹਨੂੰ ਫਲੀ ਲੱਗੇਗੀ ਪੱਤਾ ਘੱਟ ਹੋਏਗਾ ਤੇ ਕੱਦ ਬੜਾ ਕਰੇਗਾ ਅੱਛਾ ਵੀ ਬਈ ਇਨਸ਼ਾਅੱਲਾ ਬੜੀ ਮਿਹਨਤ ਦਾ ਕੰਮ ਕਰਦਾ ਪਿਆ ਆ ਇਹ ਪਾਣੀ ਲੈ ਕੇ ਜਾ ਰਹੇ ਬੱਚੇ ਲੈ ਸੀ ਕੂਲਰ ਤੇ ਮੈਂ ਖਾਦਾ ਛੱਟਾ ਲਗਾ ਰਿਹਾ ਅਜੇ ਵੀ ਲਗਾ ਰਿਹਾ ਅੱਗੇ ਇੱਕ ਇੱਕ ਨੂੰ ਲਗਾ ਦੂਸਰੇ ਇੱਕ ਨੂੰ ਲਗਾ ਰਿਹਾ ਪਹਿਲਾਂ ਇੱਕ ਪਾਣੀ ਦਾ ਇੱਕ ਭਰਿਆ ਸੀ ਮੈਂ ਫਿਆਜ਼ ਬਾਈ ਔਰ ਬਈ ਇਨਸ਼ਾਅੱਲਾ ਨੇ ਇੱਕ ਇੱਕ ਭਰਿਆ ਦੋਨਾਂ ਦੀ ਬੱਸ ਹੋ ਗਈ ਆ ਤੇ ਫਿਆਜ਼ ਦੀ ਬਾਈ ਦੀ ਵੀਡੀਓ ਬਈ ਇਨਸ਼ਾਅੱਲਾ ਨੇ ਬਹੁਤ ਲੰਬੀ ਗੱਲ ਛੋੜੀ ਤੁਸੀਂ ਦੇਖ ਸਕਦੇ ਹੋਗੇ ਕਿ ਕਹਿ ਰਿਹਾ ਕਿ ਅਸੀਂ ਕੈਮਰੇ ਦੇ ਸਾਹਮਣੇ ਕੰਮ ਨਹੀਂ ਕਰੀਦਾ ਵੈਸੇ ਅਸੀਂ ਦੋਨੇ ਬੜੇ ਮਿਹਨਤੀ ਬੱਚੇ ਆ ਜਿਹੜੇ ਸਾਨੂੰ ਕੋਈ ਪਿਆਰ ਨਾਲ ਕਹਿੰਦੇ ਨਾ ਕਿ ਤੁਸੀਂ ਵਿਹਲੇ ਆ ਉਹ ਭੈਣਾ ਭਰਾ ਉਹ ਠੀਕ ਹੀ ਕਹਿੰਦੇ ਆ ਬਈ ਇਹਨਾਂ ਦੇ ਇਹੀ ਕੰਮ ਸੀਨ ਪਾਇਆ ਵੀਡੀਓ ਬਣਾਈ ਹੁਣ ਦੋਨੇ ਤੁਰ ਪਏ ਆਪਣੇ ਘਰਾਂ ਬਈ ਅੱਜ ਮੈਂ ਅੱਜ ਲਾਈਫ ਰਹਿਣਾ ਆ ਅਗਰ ਤੁਸੀਂ ਗਏ ਨਾ ਤੁਸੀਂ ਕਹਿੰਦੇ ਨਾ ਅਸੀਂ ਦੋਨੇ ਬਾਈ ਬੜਾ ਕੰਮ ਕਰਦੇ ਫਿਆਜ਼ ਤਾਂ ਮੈਂ ਅਸੀਂ ਵਿਹਲੇ ਨਹੀਂ ਹੈਗੇ ਮੈਂ ਅੱਜ ਭੈਣਾ ਬਾਈ ਨੂੰ ਲਾਈਫ ਆਉਂਦਾ ਦੇਖ ਸਕਦੇ ਹੋ ਮੈਂ ਕਿੱਥੋਂ ਪਾਣੀ ਪੀਣ ਵਾਲਾ ਲੈ ਕੇ ਜਾ ਰਿਹਾ ਬਈ ਬਈ ਇਹ ਕਹਿੰਦੇ ਅਸੀਂ ਬੜੇ ਮਿਹਨਤੀ ਮੈਂ ਕਿਹਾ ਮਿਹਨਤੀ ਪੀਣਾ ਮੈਂ ਕਿਹਾ ਮਿਹਨਤੀ ਬੰਦਾ ਉਹੀ ਹੁੰਦਾ ਜਿਹੜਾ ਖੁਦ ਕੰਮ ਕਰੇ ਸਾਰਾ ਬਈ ਇਹਨਾਂ ਦੀ ਮਿਹਨਤ ਦਾ ਨਹੀਂ ਅੱਛਾ ਹੁਣ ਪਾਣੀ ਸਾਮ ਤੱਕ ਲਾਓ ਮੈਂ ਖਾਲ ਛੱਡਾ ਲੈ ਕੇ ਮੈਂ ਚੌਂਕਾ ਸਮਝਾ ਰਿਹਾ ਮੈਂ ਆਪਣੀ ਪੈਨ ਵਰਡ ਲਿਆਵਾਂ ਤੁਸੀਂ ਵੈਸਟਰਨ ਯੂਨੀਅਨ ਲੈਣੀ ਤੇ ਮੇਰੇ ਅਕਾਊਂਟ 'ਚ ਆ ਗਏ ਆ ਮੈਨੂੰ ਥੋੜੀ ਪੈਸੇ ਦੀ ਲੋੜ ਕਿਉਂਕਿ ਮੈਂ ਘਰ ਦਾ ਕੰਮ ਕੁੰਮ ਕਰਾਉਣਾ ਸ਼ਾਦੀ ਵਾਸਤੇ ਪਾਣੀ ਲਾਉਣਾ ਹਾਂ ਤੁਸੀਂ ਪਾਣੀ ਲਾ ਲਓ ਤੁਸੀਂ ਮਿਹਨਤੀ ਬੱਚੇ ਨਾ ਮਿਹਨਤੀ ਬੱਚੇ ਪਾਣੀ ਲਾ ਲਓ ਫਿਆਜ਼ ਬਾਈ ਉਹ ਤੁਸੀਂ ਮਿਲਾ ਲਓ ਨਾ ਪਾਣੀ ਬਾਈ ਜਦ ਵੈਸਟ ਯੂਨੀਅਨ ਕਾਲ ਲਿਆ ਮੈਂ ਵੀ ਨਾਲ ਚੱਲਦਾ ਆ ਮੈਂ ਏਟੀਐਮ ਮਾਰ ਕੇ ਲਿਆਉਣਾ ਨਹੀਂ ਤੁਸੀਂ ਪਾਣੀ ਲਾਓ ਹੁਣ ਤੁਸੀਂ ਮਿਹਨਤੀ ਬੱਚੇ ਨਾ ਤੇ ਅਸੀਂ ਹੁਣ ਬਈ ਉਹ ਤੁਸੀਂ ਤੇ ਕੈਮਰੇ ਸਾਹਮਣੇ ਥੋੜਾ ਸੀਨ ਘੱਟ ਪਾਉਂਦੇ ਤੁਸੀਂ ਅਗਰ ਪਾ ਹੀ ਲਏ ਆ ਤੇ ਸ਼ਾਦ ਤੱਕ ਲਾਓ ਸੀਨ ਕੀ ਕਹਿੰਦੇ ਹੁਣ ਦੇਖ ਲੈ ਭੈਣਾ ਭਰਾ ਸੱਚ ਦੱਸਣਾ ਸੱਚ ਦੱਸੋ ਕਿ ਮੈਂ ਦੱਸਣਾ ਪੈ ਗਿਆ ਲਾਈਫ ਆ ਕੇ ਹੈ ਮੈਂ ਨਹੀਂ ਲਾ ਲਾਈਫ ਆਵਾਂ ਬਈ ਤੁਹਾਨੂੰ ਨਹੀਂ ਤੇਰਾ ਕੰਮ ਕੀ ਕਹਿੰਦੇ ਤੁਸੀਂ 5 ਮਿੰਟ ਖਾਲਾ ਕੱਢ ਦਿੰਦੇ ਆ ਤੇ ਇੱਕ ਤਾਂ ਟਾਈਮ ਹੋ ਗਿਆ ਤੇ 5 ਏਕੜ ਮਾਸ਼ਾਅੱਲਾ ਸਾਡੇ ਬਾਜਰੇ ਦੇ ਕਮਲ ਪੀਚਾ ਹੋ ਗਿਆ 5 ਕਿੱਲੇ ਦੇ ਅਖੀਰਲੇ ਕਹਿਣ ਛੁੜਿਆ ਬੱਸੇ ਵੀ ਪਾਣੀ ਲੱਗ ਹੀ ਲੱਗ ਗਿਆ ਤੇ ਮਾਸ਼ਾਅੱਲਾ ਮੇਰੇ ਤੇ ਨੰਨੇ ਮੁੰਨੇ ਬੱਚੇ ਮੇਰੀ ਵਿਦਾ ਕੀਤੀ ਆ ਔਰ ਮੋਦੀ ਸਾਹਿਬ ਮੇਰੇ ਵਾਸਤੇ ਪਾਣੀ ਲੈ ਕੇ ਆਏ ਪਿੱਛੇ ਜਾਂ ਵਿੱਚ ਕੰਮ ਕਰਦੇ ਤੇ ਜਾਂ ਪਾਣੀ ਪੀਣੇ ਵਾਸਤੇ ਲਈ ਆਈਏ ਤੇ ਇਸ ਲਈ ਫਿਰ ਇਹ ਬੱਚਿਆਂ ਨੂੰ ਬਹੁਤ ਸਾਰਾ ਚੱਲਦਾ ਪਿਆਰ ਕਰਦਾ ਹੈ ਅਤੇ ਤੁਹਾਨੂੰ ਪਤਾ ਕਿ ਚਲੋ ਸਾਸੂ ਜੀ ਪਾਣੀ ਲਗਾ ਰਹੇ ਪਿੱਛੇ ਪਾਣੀ ਲੈ ਕੇ ਆਏ ਮਾਸ਼ਾਅੱਲਾ ਮੋਜ਼ ਵਿਦਾ ਪਾਣੀ ਪੀਣੀ ਆਈ ਮੋਇਜ਼ਾ ਹੀ ਮਿਸ ਪਈ ਰਹੀ ਆ ਅਤੇ ਮਾਸ਼ਾਅੱਲਾ ਬਹੁਤ ਸਾਰੀ ਲੱਗਦੀ ਪਈ ਹੈ ਕਿਸੇ ਨੇ ਕਿਹਾ ਮੇਰੇ ਬੇਟੇ ਨੂੰ ਚਾਚੂ ਨੂੰ ਪਾਣੀ ਦੇ ਕੇ ਆਓ ਹਾਂਜੀ ਕਿਹਨੇ ਕਿਹਾ ਤੁਸੀਂ ਆਪ ਲੈ ਕੇ ਆਏ ਆ ਸਦਕੇ ਜਾਵਾਂ ਇੰਨੇ ਨੰਨੇ ਮੁੰਨੇ ਮੇਰੇ ਬੱਚੇ ਦਾ ਇਤਨਾ ਪਤਾ ਹੈ ਕਿ ਚਾਚੂ ਜੀ ਨੇ ਪਾਣੀ ਪੀਣਾ ਲੈ ਚਲੀਏ ਬੰਗਲੀ 2 ਪਾਣੀ ਪੀ ਲਈਏ ਫਿਰ ਆ ਜਾਓ ਪਾਣੀ ਪਾਓ ਬੋਟਲ ਗਲਾਸ ਪੀ ਲਈਏ ਹਿਬਾ ਨੇ ਅੱਜ ਮਿਊਜ਼ਿਕ ਮਿਸ ਪਾਈ ਮੇਰੀ ਬੇਟੀ ਮਾਸ਼ਾਅੱਲਾ ਬਹੁਤ ਪਿਆਰੀ ਲੱਗਦੀ ਪਈ ਆ ਅਤੇ ਅਸੀਂ ਬਾਜਰਾ ਸਾਡਾ ਮੁਕੰਮਲ ਪਿੱਛਾ ਹੋ ਗਿਆ ਪਲੇਟ ਲਗਾ ਕੇ ਪਾਣੀ ਸੋੜਤਾ ਲੂਸਣ ਨੂੰ ਅਤੇ ਨਾਲ ਲੂਸਣ ਲੱਗ ਜਾਏਗਾ ਪਾਣੀ ਨਾਲ ਬਾਗ ਨੂੰ ਲੱਗ ਜਾਏਗਾ ਅਤੇ ਬੱਚੇ ਬੇਟਾ ਚਲੋ ਪਾਣੀ ਪਾਓ ਚਾਚੂ ਬੜੀ ਪਿਆਸ ਲੱਗੀ ਪਾਣੀ ਪੀ ਲਈਏ ਅਤੇ ਕੱਲ੍ਹ ਫਿਰ ਅਸੀਂ ਬੂਟਾ ਮਸਮੀ ਥੋੜ੍ਹੇ ਵੱਢਿਆ ਸੀ ਉਹ ਸਾਹਮਣੇ ਕਿਉਂਕਿ ਖਾਲਾ ਬਿਲਕੁਲ ਇਹਨੇ ਬੰਦ ਕਰਤਾ ਸੀ ਫਿਰ ਇਹ ਵੜ ਕੇ ਸਿਰ 'ਤੇ ਕਰਤਾ ਸੀ ਕੁਛ ਨਾਲ ਤੋੜ ਕੇ ਬੱਚੇ ਲੈ ਗਏ ਸਮੇਂ ਲੇਕਿਨ ਅੱਜ ਖਾਣੇ ਵਾਲੇ ਕੋਈ ਨਹੀਂ ਮੈਂ ਕਹਿ ਕੁਛ ਨਾ ਲਈ ਅਜੇ ਕੀ ਹੈ ਸਾਡੀ ਪਾਣੀ ਦੀ ਵਾਰੀ ਸੀ ਸੁਬਹ ਦਾ ਮੈਂ ਪਾਣੀ ਲਗਾ ਰਿਹਾ ਅਤੇ ਪੱਠਿਆਂ ਵਾਲੇ ਬਾਜਰਿਆਂ ਅਤੇ ਇੱਕ ਬਾਜਰੇ ਦੇ ਕਿੱਲੇ ਨੂੰ ਖਾਦ ਪਾਉਣੀ ਸੀ 2 ਕਿੱਲਿਆਂ ਨੇ ਖਾਦ ਪਾਈ ਆ 3 ਕਿੱਲਿਆਂ ਨੇ ਖਾਦ ਨਹੀਂ ਪਾਈ ਆ ਵੀ ਉੱਦਾਂ ਬਾਜਰੇ ਦੇ 5 ਕਿੱਲੇ ਆ ਅਤੇ ਲਗਾਇਆ ਫਿਰ ਲੂਸਣ ਨੂੰ ਪਾਣੀ ਲਗਾਇਆ ਫਿਰ ਅਤੇ ਬਾਗ ਨੂੰ ਪਾਣੀ ਲਗਾਉਣਾ ਸੀ ਖਾਲਿਆਂ 'ਚ ਉਹ ਲਗਾਇਆ ਅਤੇ ਬਸ ਸਾਰਾ ਦਿਨ ਧੁੱਪੇ ਸਾੜ ਗਈਆਂ ਕਿਉਂਕਿ ਬਈ ਹੁਣ ਪੈਸੇ ਲੈਣ ਚਲੇ ਗਿਆ ਸੀ ਵੈਸਟਰਨ ਯੂਨੀਅਨ ਦੇ ਆਈ ਸੀ ਇਹਨਾਂ ਦੀ ਪੇਮੈਂਟ ਐਸੇ ਵੱਲ ਰਿਸੀਵ ਕਰਨ ਚਲੇ ਗਏ ਸੀ ਅਤੇ ਫਿਰ ਕੰਮ ਕਾਰ ਕਰਨਾ ਪਿਆ ਵਾਹਵਾ ਏ ਮੈਨੂੰ ਬਈ ਫਿਆਜ਼ ਔਰ ਬਈ ਇਨਸ਼ਾਅੱਲਾ ਆਏ ਸੀ ਬਸ ਉਹਨਾਂ ਨੇ ਇੱਕ ਇੱਕ ਨੂੰ ਪਾਣੀ ਲਗਾਇਆ ਬਾਅਦ 'ਚ ਫਿਰ ਉਹ ਤਿੱਤਰ ਮਿੱਤਰ ਹੋ ਕੇ ਖਾਦੇ ਸੀ ਮੇਰੇ ਰਹਿੰਦੀ ਸੀ ਕਹਿੰਦੇ ਅਸੀਂ ਚੱਲੇ ਵੀ ਪੈਸੇ ਲੈਣ ਸਾਡਾ ਹੁਣ ਕੰਮ ਖਤਮ ਹੋ ਗਿਆ ਬਸ ਅਤੇ ਹੁਣ ਤੁਸੀਂ ਜਾਣਾ ਥੋੜ੍ਹਾ ਕੰਮ ਜਾਣਾ ਅਤੇ ਹੁਣ ਹਿਬਾ ਬਿੱਟੀਆਂ ਨੇ ਬਹਿ ਨਹੀਂ ਉਹ ਫਿਆਜ਼ ਔਰ ਬਈ ਜਿਹੜੇ ਬੁੱਕਾਂ ਲੈ ਕੇ ਆਏ ਜਿਹੜੇ ਇਹਨਾਂ ਦੀ ਮੈਡਮ ਨੇ ਕਿਹਾ ਸੀ ਇਹਨਾਂ ਨੂੰ ਅਤੇ ਧੀਰਾਂ ਨੇ ਹੁਣ ਮੇਰੀ ਜਾਨ ਨਹੀਂ ਛੋੜ ਰਹੀ ਹੈਗੀ ਵੀ ਚਾਚੂ ਮੇਰਾ ਚਲੋ ਅਤੇ ਮੈਂ ਇਹਨਾਂ ਨੂੰ ਚਿੰਤਾ ਕਰਾ ਕੇ ਲੈ ਕੇ ਆਉਣੀ ਹਾਂ ਅਤੇ ਸੁਬਹ ਮੈਂ ਸਕੂਲ ਲੈ ਕੇ ਜਾਣੀ ਆ ਮੇਰੀ ਮੈਡਮ ਕਹਿੰਦੀ ਕਿ ਆਪਣੀਆਂ ਨਿਊ ਬੁੱਕਾਂ ਲੈ ਕੇ ਆਓ ਜਿਹੜੇ ਇਹਨਾਂ ਦੇ ਕਹਿੰਦੇ ਆ ਅਤੇ ਅੱਛਾ ਠੀਕ ਹੋਗਾ ਧੀਰਾਂ ਨੇ ਅਤੇ ਹੁਣ ਚੱਲਦੇ ਹਾਂ ਬੱਚਿਆਂ ਨੂੰ ਇਹਨਾਂ ਨੇ ਜਿੱਤਾ ਕਰਾ ਕੇ ਲਿਆ ਕੇ ਦਿੰਦੇ ਆ ਮੇਰੇ ਬੱਚੇ ਵੀ ਤਿਆਰ ਆ ਮੋਜ ਸਾਹਿਬ ਔਰ ਹਿਬਾ ਵੀ ਮੇਰੇ ਨਾਲ ਜਾਣ ਵਾਸਤੇ ਮੈਂ ਕਿਹਾ ਚਲੋ ਆ ਜਾਓ ਚਲੋ ਬੇਟਾ ਬੈਠਾ ਬਾਈਕ 'ਤੇ ਫਿਰ ਅੱਛਾ ਬੀ ਹਿਬਾ ਦੀ ਬੁੱਕ ਕਵਰ ਗਲਤ ਕਰਾ ਲਿਆ ਆ ਅਤੇ ਹਿਬਾ ਔਰ ਮੋਜ ਸਾਹਿਬ ਹਿਬਾ ਮੋਜ ਜੂਸ ਮਾਨੇ ਜੂਸ ਲੈ ਕੇ ਦਿੱਤੇ ਆ ਲੇਕਿਨ ਹੁਣ ਇੱਥੋਂ ਮਿਲੇ ਸਾਡੇ ਇਹ ਆ ਅੱਛੇ ਨਹੀਂ ਮਿਲੇ ਜਿਹੜੇ ਮਿਲ ਗਏ ਬੱਚੇ ਨੇ ਕਿਹਾ ਸਾਨੂੰ ਲੈ ਦਿਓ ਮੈਂ ਚਲੋ ਠੀਕ ਆ
फिर बोतल ले सी अम्मी जी ने कहा सी फिर आलू भी लेके आलू लेके आया ते नाल गाय वास्ते सिर्फ लेके आया सिर्फ गाय देना आया जे देदा से फिर सब दे देंगे ਅਤੇ ਅੱਜ ਦੀ ਸਾਡੀ ਇਹ ਵੀ ਜੀ ਅਸੀਂ ਇੱਥੇ ਤੱਕ ਹੀ ਕੱਲ੍ਹ ਫਿਰ ਮਿਲਾਂਗੇ ਇੱਕ ਨਵੇਂ ਵੀਡੀਓ ਦੇ ਨਾਲ ਉਦੋਂ ਤੱਕ ਆਪਣਾ ਔਰ ਆਪਣੇ ਪਿਆਰਿਆਂ ਦਾ ਬਹੁਤ ਸਾਰਾ ਖਿਆਲ ਰੱਖਿਓ ਅਤੇ ਆਪਣੀ ਆਵਾਜ਼ ਵੀ ਰੱਖਿਓ ਦੋਵਾਂ ਮਾਸ਼ੀ ਯਾਦ ਅੱਲਾ ਹਾਫਿਜ਼ ਅੱਲਾ ਨਿਗਹਿਬਾਨ।